ਹੈਲੋ ਫਰੈਂਡਸ, ਮੈਂ ਤੁਹਾਡਾ ਆਪਣਾ ਗੁਰਲਾਲ ਸਰਾਂ। ਅੱਜ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ ਜੋ ਅਸੀਂ ਚੰਡੀਗੜ੍ਹ ਦੇ ਵਿੱਚ CBC ਚੰਡੀਗੜ੍ਹ ਦੇ ਵਿੱਚ ਜੋ ਅਸੀਂ ਪੁੱਡਾ ਦਾ ਕਰੈਸ਼ ਕੋਰਸ ਸਟਾਰਟ ਕੀਤਾ ਹੈ 40 ਡੇਜ਼ ਦਾ ਕਰੈਸ਼ ਕੋਰਸ, ਉਸ ਬਾਰੇ ਡਿਸਕਸ ਕਰਾਂਗਾ। ਐਂਡ ਜੋ ਅਸੀਂ ਵੀਕਐਂਡ ਬੈਚ IAS ਐਂਡ PCS ਦਾ ਸ਼ੁਰੂ ਕਰਨ ਜਾ ਰਹੇ ਹਾਂ ਉਸ ਬਾਰੇ ਅੱਜ ਤੁਹਾਡੇ ਨਾਲ ਡਿਸਕਸ ਕਰਾਂਗਾ। ਐਂਡ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸ਼ੇਅਰ ਐਂਡ ਸਬਸਕ੍ਰਾਈਬ ਆਵਰ YouTube ਚੈਨਲ। ਲੈਟ ਅਸ ਸਟਾਰਟ ਫਰੈਂਡਸ। ਜੋ ਸਾਡੀ ਚੰਡੀਗੜ੍ਹ 34A ਬਿਹਾਈਂਡ ਡੋਮੀਨੋਜ਼ ਜੋ ਸਾਡੀ ਬ੍ਰਾਂਚ ਆਫਿਸ ਹੈ, ਉੱਥੇ ਅਸੀਂ 40 ਡੇ ਦਾ ਪੁੱਡਾ ਕਰੈਸ਼ ਕੋਰਸ ਸ਼ੁਰੂ ਕੀਤਾ ਪੁੱਡਾ ਕਲੈਰੀਕਲ ਵਾਸਤੇ, ਜਿਹਦੇ ਵਿੱਚ ਲਿਮਟਿਡ ਸੀਟਸ ਨੇ ਐਂਡ ਰੀਜ਼ਨੇਬਲ ਫੀਸ ਹੈ। ਤੁਸੀਂ ਐਂਡ 3 ਆਰ ਦੀ ਡੇਲੀ ਕਲਾਸ ਹੋਵੇਗੀ। ਇਸ ਤੋਂ ਇਲਾਵਾ ਪ੍ਰੋਪਰ ਤੁਹਾਨੂੰ ਸਟੱਡੀ ਮਟੀਰੀਅਲ ਦਿੱਤਾ ਜਾਵੇਗਾ, ਪ੍ਰੋਪਰ ਤੁਹਾਨੂੰ ਗਾਈਡ ਕੀਤਾ ਜਾਵੇਗਾ। ਐਂਡ ਐਕਸਪੈਕਟਡ ਜੋ ਐਗਜ਼ਾਮ ਪੈਟਰਨ ਨੇ, ਕੀ ਟੌਪਿਕ ਆ ਸਕਦੇ ਨੇ, ਹਰ ਚੀਜ਼ ਤੁਹਾਡੇ ਨਾਲ ਡਿਸਕਸ ਕਰਾਂਗੇ। 40 ਡੇਜ਼ ਕਲੈਰੀਕਲ ਦਾ ਜੋ ਜਰਨਲ ਮਟੀਰੀਅਲ ਕਲੈਰੀਕਲ ਦਾ, ਉਹ ਅਸੀਂ ਸਾਰਾ ਸਿਲੇਬਸ ਕਵਰ ਕਰਵਾਇਆ ਜਾਵੇਗਾ। ਐਂਡ ਇਸ ਦੀ ਰਜਿਸਟ੍ਰੇਸ਼ਨ ਸਟਾਰਟ ਹੋ ਚੁੱਕੀ ਹੈ ਐਂਡ ਸਮਾਲ ਬੈਚਸ ਨੇ ਐਂਡ ਲਿਮਟਿਡ ਸੀਟਸ ਨੇ। ਐਂਡ ਤੁਸੀਂ ਜੋ ਥੱਲੇ ਨੰਬਰ ਦਿੱਤੇ ਨੇ 7277109600 ਔਰ 7814109600, ਇਸ 'ਤੇ ਤੁਸੀਂ ਕਾਲ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਐਂਡ ਜੋ ਟਿਊਜ਼ਡੇ ਤੋਂ ਬੈਚ ਸ਼ੁਰੂ ਹੋ ਰਹੇ ਨੇ, ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਆਪਣੀ ਸੀਟ ਬੁੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਫਰੈਂਡਸ, ਅਸੀਂ IAS PCS ਦੇ ਅਸੀਂ ਵੀਕਐਂਡ ਬੈਚ ਸ਼ੁਰੂ ਕਰ ਰਹੇ ਹਾਂ। ਐਂਡ ਸਪੈਸ਼ਲੀ ਤੁਹਾਨੂੰ ਮੈਂ ਦੱਸਣਾ ਚਾਹਾਂਗਾ, IAS PCS ਦੀ ਕੋਚਿੰਗ ਪੰਜਾਬੀ ਐਂਡ ਇੰਗਲਿਸ਼ ਦੋਨਾਂ ਮੀਡੀਅਮਸ ਦੇਣ ਜਾ ਰਹੇ ਹਾਂ। ਜੋ ਵੀਕਐਂਡ ਬੈਚ ਵੀ ਅਸੀਂ ਸਟਾਰਟ ਕਰ ਰਹੇ ਹਾਂ, ਰੈਗੂਲਰ ਬੈਚ ਵਿਦ ਵੀਕਐਂਡ ਬੈਚ, ਜਿਸ ਵਿੱਚ ਸੈਚਰਡੇ ਸੰਡੇ ਮੈਂ ਖੁਦ ਕਲਾਸਿਸ ਲਾਂਗਾ। ਐਂਡ ਇਸ ਵਿੱਚ ਵੀ ਲਿਮਟਿਡ ਸੀਟਸ ਨੇ ਸਾਡੇ ਕੋਲ ਐਂਡ ਰੀਜ਼ਨੇਬਲ ਫੀਸ ਹੈ। ਐਂਡ ਤੁਸੀਂ ਜੋ ਸਾਡਾ ਐਡਰੈਸ ਹੈ SCO 1617 4th ਫਲੋਰ ਬਿਹਾਈਂਡ ਡੋਮੀਨੋਜ਼ ਸੈਕਟਰ 34A, ਤੁਸੀਂ ਵਿਜ਼ਿਟ ਕਰਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਐਂਡ ਪ੍ਰੋਪਰ ਤੁਹਾਨੂੰ ਸਟੱਡੀ ਮਟੀਰੀਅਲ ਮਿਲੇਗਾ। ਐਂਡ ਜੋ ਕਿ IAS PCS ਕਲੀਅਰ ਬੱਚਿਆਂ ਦੇ ਜੋ ਗੈਸਟ ਲੈਕਚਰ ਵੀ ਲਵਾਏ ਜਾਣਗੇ। ਓਕੇ ਫਰੈਂਡਸ, ਇਸ ਤੋਂ ਇਲਾਵਾ ਜੋ ਸਾਡੀ ਵੈਬਸਾਈਟ ਹੈ cbcexamguru.com, ਉਸ ਤੋਂ ਤੁਸੀਂ ਜੋ ਮੋਕ ਟੈਸਟ ਸੀਰੀਜ਼ ਹੈ ਜਾਂ ਪਟਵਾਰੀ ਦੀ ਬੁੱਕ ਹੈ, ਉਹ ਤੁਸੀਂ ਬਾਏ ਕਰ ਸਕਦੇ ਹੋ, ਉਸੇ ਲੈ ਸਕਦੇ ਹੋ। ਓਕੇ ਫਰੈਂਡਸ, ਥੈਂਕ ਯੂ।